हेलो, मानजोग मिनिस्टर साहब बोल रहे हो? हाँ, हाँ जी, एमएलए साहब आ गए। सत श्री अकाल जी। गुरप्रीत गोगी, एमएलए सारे लुधियाने तो। हाँ जी, एमएलए साहब आ गए। साहब, बात इदा सीगा, बच्चे भुख हड़ताल से बैठे ने, दो बच्चे का पोजीशन बहुत ज्यादा खराब आ। हाँ जी, ते मेरी बेनती है भी, देखो इन्हां लोगों करो, मेरी हाथ बन के बेनती है, कृपा करो। नहीं इन्हां नूं तुसीं ऐसा करो, कल नूं जे मैं चंडीगढ़ आउणा ते मोदी जी तुसीं इन्हां नूं चंडीगढ़ लै आओ, कल नूं राष्ट्रपति जी कोर्ट भी आ हाँ जी, ते तुसीं भी आउणा, नाल ही इन्हां बच्चिआं नूं लै आओ। कोई गल नहीं, जो इन्हां दे हक आ आपां हक नहीं इन्हां दा रहण दिंदे। बस आपां कल नूं मंत्री साहब बोर्ड दा अधिकार करके खत्म, ते आपां इन्हां दा कम जवाकां दा करिए। बहुत मतलब इत्थे घट्टो घट 100-200 बच्चा बैठा जी। बिल्कुल, तुसीं इन्हां नूं मेरे नूं विश्वास दवा दो जी, जे सुन सकते स्पीकर ऑन कर दो। ते स्पीकर ऑन करके गल करदा जी मैं, ताकि बच्चों नूं हौसला मिले जी तुहाडा। ठीक है जी, ते तुसीं इन्हां चो भावें 3 बच्चे 4 बच्चे जिहड़े फेल है, इन्हां नूं तुसीं चंडीगढ़ लै आओ नाल कर, हाँ जी, ते कल नूं कम ते इन्हां दा चंडीगढ़ तों ही होणा जी। नहीं कम चंडीगढ़ तो होना साहब बदर। मैं सवेरे 5 बच्चे लियावा नाल, ठीक है, लै ते आओ लै आओ जी। मेरी मेरी बेनती है, कृपा करके कल नू आपां इन्हां नू इस चीज चो आपां इन्हां नू जिहड़े भुक्खे बिल्कुल प्यासे बैठे ने गर्मी दे बिल्कुल, विच। नहीं, इन्हां नूं तुसीं जूस पियाओ, रोटी खाओ इन्हां नूं। ये मेरे छोटे वीर ने, मेरियां भैणां ने, जो मुंडे है वो मेरे वीर ने, जो मैं कुड़ियां मेरियां जे तुसी भैणां मैं बेनती करदा कि मैं तुहानू वीडियो कॉल करन लगा, जे काइंडली तुसी ने। इन्हां नू मैं ना कितने होर कितने हाँ, तुसीं वीडियो कॉल ना करो, तुसीं कल दा इन्हां नूं तुसीं लै आओ नाल। अच्छा सर जी, एक बेनती साडे वल्लों भी आ सर, जे कल सुनो सर सुनो कल नूं असीं आवांगे 5 जणे सर, कम करवा के जावांगे, जे नहीं होया तां सर असीं उत्थे ही धरना ला लांगे सर। 5 जणे आ सर, फिर उत्थे बैठणगे सर, ਉਹ ਵੀ ਸਰ ਮਰਨ ਵਾਸਤੇ ਦੇ ਬੈਠੇ ਨੇ ਸਰ, ਇੱਥੇ ਸਾਡੇ ਸਾਹਮਣੇ। ਓਏ ਕੋਈ ਇੰਨੇ ਪ੍ਰਵੋਕ ਨਾ ਹੋ, ਇੱਕ ਮਿੰਟ ਸਪੀਕਰ ਆਨ ਹੀ ਰੱਖਿਓ। ਹਾਂਜੀ, ਇਹਨਾਂ ਨੂੰ ਇਹ ਸਮਝ ਆ ਵੀ ਛੋਟੇ ਵੀ ਇਹ ਨਹੀਂ ਹੁੰਦਾ ਵੀ ਆਪਾਂ ਉਸੇ ਵੇਲੇ ਇਹ ਇਦਾਂ ਕਰ ਦਈਏ ਵੀ ਆਪਾਂ ਕਿ ਉੱਥੇ ਹੀ ਧਰਨਾ ਲਾ ਲਾਂ ਜਾਂ ਕਰ ਲਾਂਗੇ। ਇਦਾਂ ਤੁਹਾਡੇ ਤੋਂ ਜਿਹੜੇ ਬੰਦੇ ਉਹ ਦੂਰ ਹੁੰਦੇ, ਨੇੜੇ ਨਹੀਂ ਹੁੰਦੇ, ਜਦੋਂ ਤੁਹਾਨੂੰ ਕਹਿ ਤਾ ਤੁਹਾਡਾ ਮਸਲਾ ਹੱਲ ਹੋਊਗਾ, ਇਹ ਹੋਣਾ ਵੀ ਤੁਸੀਂ ਧਮਕੀ ਦਿਓ। नहीं ओ नहीं, सुनो मंत्री साहब, मंत्री साहब, मेरी मंत्री साहब, बच्चे धमकियां नहीं दे रहे। बच्चे इस टाइम ना 1.5 महीने तो भुखे प्यासे बैठे ने। मेरी बेनती सुनो, मेरी बेनती सुनो मंत्री साहब, आपां ए एक दिन, आपां एक दिन नहीं कहंदे, आपां मतलब कल तो शुरू करिए, जिन्नी जल्दी हो सकदा आपां इहनूं काम नूं खत्म करिए। कहण दा मतलब ਉਹ ਨਹੀਂ ਮੰਤਰੀ ਸਾਹਿਬ, ਬੱਚੇ ਨੇ, ਆਪਾਂ ਬੱਚਿਆਂ ਦਾ ਇਹਨਾਂ ਨੂੰ ਸਮਝਾਉਣਾਗੇ, ਆਪਾਂ ਗੁੱਸੇ ਹੋਣਾ ਇਹਨਾਂ ਨਾਲ। ਦੱਸੋ, ਬਸ ਕੋਈ ਮੈਂ ਇਹਨਾਂ ਦਾ ਹੱਕ ਜੋ ਬਣਦਾ ਨਾ, ਹਾਂ ਮੈਂ ਇਹਨਾਂ ਦਾ ਹੱਕ ਇਹਨਾਂ ਨੂੰ ਲੈ ਕੇ ਦਊਂਗਾ। ਮੇਰੇ ਮੈਂ ਜਦੋਂ ਪਹਿਲਾਂ ਕਹਿੰਦਾ ਵੀ ਜਿਹੜੇ ਮੁੰਡੇ ਉਹ ਮੇਰੇ ਭਰਾ, ਜਿਹੜੀਆਂ ਕੁੜੀਆਂ ਉਹ ਮੇਰੀਆਂ ਭੈਣਾਂ, ਹਾਂ ਹੈ ਵੀ ਨੇ ਚ ਕੋਈ ਸ਼ੱਕ ਨਹੀਂ ਹੈ। ਬਿਲਕੁਲ, ਆਪਾਂ ਇਹਨਾਂ ਦਾ ਇਹਨਾਂ ਨੂੰ ਹੱਕ, ਤੁਸੀਂ ਕੱਲ ਨੂੰ 5 ਬੱਚੇ ਲੈ ਆਉਣੇ ਆ ਮੁੰਡੇ ਨਾਲ, ਹਾਂ ਤੇ ਜੀ, ਆਪਾਂ ਇਹਨਾਂ ਦਾ ਜੋ ਹੱਕ ਬਣਦਾ ਹੋਊਗਾ, ਜਿਹੜੇ ਵੀ ਮੰਤਰੀ ਨੂੰ ਮਿਲ ਕੇ ਕਰਾਉਣਾ ਉਹ ਮੈਂ ਕਰਾਊਂਗਾ। ਤੁਹਾਡੇ ਹੱਥ 'ਚ ਹੈ ਜੀ ਹੁਣ ਤਾਂ। ਬਿਲਕੁਲ ਬਿਲਕੁਲ, ਡਾਇਰੈਕਟਰ ਸੁਣੋ ਮੇਰੀ ਗੱਲ, ਜਿਹੜੇ ਡਾਇਰੈਕਟਰ ਤੁਹਾਡੇ ਹੱਥ 'ਚ ਹੈ ਜੀ ਹੁਣ ਤਾਂ। ਬਿਲਕੁਲ ਡਾਇਰੈਕਟਰ ਸੁਣੋ ਮੇਰੀ ਗੱਲ, ਜਿਹੜੇ ਡਾਇਰੈਕਟਰ ਨੇ ਤੁਹਾਡੇ ਇਹਦੇ ਆਪਣੇ ਦੇ ਗੜਵਾਸੂ ਇਹਦੇ ਐਨੀਮਲ ਹਸਬੈਂਡਰੀ ਦੇ, ਉਹਨਾਂ ਕੋਲ ਹਾਂ ਉਹਨਾਂ ਕੋਲ ਫਾਈਲ ਪਈ ਆ ਫਾਈਨਾਂਸ ਮਿਨਿਸਟਰ ਨੂੰ ਮਿਲਣਾ ਪੈਣਾ ਜੀ। ਸਰ ਉਹ ਗੱਲ ਹੋ ਗਈ ਜੀ, ਉਹ ਕਹਿੰਦੇ ਮੇਰੇ ਕੋਲ ਫਾਈਲ ਤੁਹਾਡੇ ਵੱਲੋਂ ਅਪਰੂਵਲ ਹੋ ਕੇ ਆਵੇ। ਹਰਪਾਲ ਸਿੰਘ ਮੱਝ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਕਰ ਦਿੰਦੇ 2 ਮਿੰਟ 'ਚ। ਹੋ ਜੂ ਜੀ, ਹੋ ਜੂ, ਤੁਸੀਂ ਇਹਨਾਂ ਨੂੰ ਕੱਲ ਨੂੰ ਲੈ ਜਿਓ ਸਾਰਾ। ਥੈਂਕ ਯੂ ਜੀ, ਧੰਨਵਾਦ ਤੁਹਾਡਾ ਜੀ। ਲੋ ਜੀ, ਵਕਤ ਹੁਣ ਗੱਲ ਇਹ ਆ, ਤਾੜੀ ਮਾਰਾਂਗੇ ਆਪਾਂ ਕੰਮ ਹੋਏ ਤੇ। ਹੁਣ ਮੇਰੀ ਬੇਨਤੀ ਆ, ਆਪਾਂ ਜਵਾਕਾਂ ਨੂੰ ਕੁਝ ਖਿਲਾਫ ਲਾ ਲਈਏ, ਮੇਰਾ ਕਹਿਣਾ ਮੰਨ ਲਓ। ਛੋਟੇ ਵੀਰ ਸੁਣ, ਛੋਟੇ ਵੀਰ ਮੇਰੀ ਗੱਲ ਸੁਣ ਧਿਆਨ ਨਾਲ ਯਾਰ। ਮੈਂ ਬੈਠਾ ਇੱਥੇ, ਮੈਂ ਉੱਪਰ ਸਰਕਾਰ ਚ ਵੀ ਗੱਲ ਕਰ ਲਈ ਆ, ਠੀਕ ਆ। ਅਸੀਂ ਜਿਵੇਂ ਮੈਂ ਕੱਲ ਸਵੇਰੇ ਚੰਡੀਗੜ੍ਹ ਚਲ ਜਾਣਾ, ਮੈਂ ਉਸ ਦਿਨ ਉਦੋਂ ਵਾਪਸ ਆਊਂਗਾ ਜਦੋਂ ਤੁਹਾਡੇ ਆਰਡਰ ਹੋਣਗੇ ਫਿਰ, ਠੀਕ ਆ ਯਾਰ। ਨਹੀਂ ਤਾਂ ਅਗਲੀ ਵਾਰ ਮੈਨੂੰ ਵੀ ਇੱਥੇ ਬੜਾ ਨਾ ਦਿਓ, ਨਹੀਂ ਤਾਂ ਮੈਂ ਵੀ ਤੁਹਾਡਾ ਬਹਿ ਜੂ, ਜੇ ਨਹੀਂ ਮੰਨੂਗੀ ਸਰਕਾਰ। ਹੋਰ ਦੱਸੋ ਯਾਰ, ਫੇਰ ਯਾਰ ਹੁਣ ਹੁਣ ਉਹ ਛੋਟੇ ਵੀਰ ਛੱਡ ਪਰੇ, ਮੈਂ ਪਿਛਲੀਆਂ ਗੱਲਾਂ ਤੇ ਨਹੀਂ ਜਾਂਦਾ ਸਰ। ਮੇਰੀ ਕਮਿਟਮੈਂਟ ਹੈ ਨਾ ਕਿ ਮੈਂ ਜਦੋਂ ਤੱਕ ਰਿਟਰਨ ਨਹੀਂ ਆਉਂਦਾ ਮੈਂ ਮੂੰਹ ਥਾਣੀ ਕੁਝ ਨਹੀਂ ਖਾ ਸਕਦਾ ਯਾਰ। ਮੰਤਰੀ ਸਾਹਿਬ ਨਾਲ ਗੱਲ ਕਰਾਤੀ ਹੈ ਤੁਹਾਡੀ ਸਰ, ਰਿਟਰਨ ਵੀ ਚਾਹੀਦਾ ਵਾ, ਫੇਰ ਹੀ ਮੈਂ ਮੂੰਹ ਥਾਣੀ ਕੁਝ ਖਾਊਂਗਾ, ਨਹੀਂ ਤੇ ਮੇਰੀ ਫਿਰ ਉਹ ਹੋ ਜਾਣੀ ਹੈ ਤੇਰੀ ਕੀ ਹੋ ਜਾਣੀ ਪੁੱਤਰ। ਮੈਂ ਕਮਿਟਮੈਂਟ ਦਿੱਤੀ ਹੈ ਯਾਰ, ਅਸੀਂ ਜ਼ਬਾਨ ਕੀਤੀ ਹੈ ਰਾਜੇ। ਸਰ ਜ਼ਬਾਨ ਤਾਂ ਪਿਛਲੀ ਵਾਰੀ ਮੰਤਰੀ ਸਾਹਿਬ ਬੇਟਾ ਦਾ ਕਹਿ ਬੇਟਾ ਕੇ ਮੇਰੀ ਗੱਲ ਸੁਣ, ਮੇਰੀ ਕੋਸ਼ਿਸ਼ ਕਮੀ ਆ ਤਾਂ ਦੱਸ। ਨਹੀਂ ਅਸੀਂ ਸਰ ਤੁਹਾਡੇ ਸ਼ੁਕਰਗੁਜ਼ਾਰ ਹਾਂ, ਤੁਸੀਂ ਤੁਸੀਂ ਪੂਰਾ ਜ਼ੋਰ ਲਾ ਰਹੇ ਹੋ, ਤੁਸੀਂ ਪੂਰਾ ਜ਼ੋਰ ਮਾਨਯੋਗ ਲਾ ਰਹੇ ਮੰਤਰੀ ਸਾਹਿਬ ਬਦਲ ਗਏ, ਤੁਹਾਨੂੰ ਪਤਾ ਉਹਨਾਂ ਕੋਲ ਮਹਿਕਮਾ ਨਹੀਂ ਹੈ। ਹੁਣ ਨਵੇਂ ਮੰਤਰੀ ਸਾਹਿਬ ਆਏ ਨੇ, ਵਧੀਆ ਮਿਨਿਸਟਰ ਨੇ, ਇਹ ਗੱਲ ਸੁਣਦੇ ਵੀ ਆ, ਪੋਜ਼ਿਟਿਵ ਗੱਲ ਵੀ ਕਰਦੇ ਆ, ਕੰਮ ਵੀ ਕਰਨਗੇ। ਪਹਿਲੇ ਵੀ ਮਿਨਿਸਟਰ ਵਧੀਆ ਸੀਗੇ, ਕਈ ਵਾਰ ਕੁਝ ਟੈਕਨੀਕਲੀ ਸਰਕਾਰਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਆਪਾਂ ਬੇਟਾ ਸਮਝੀਏ ਨਾ।
ਜਦੋਂ ਆਪਾਂ ਕਿਹਾ ਵੀ ਕਰ ਲਾਂਗੇ ਇਹ ਤਾਂ ਜਦੋਂ ਮਰਜ਼ੀ ਫੇਰ ਬਹਿ ਜਾਵਾਂਗੇ ਆਪਣਾ ਫੇਰ ਨਹੀਂ ਸਰ ਮੋਹਰਾ ਬਣ ਕੇ ਜਾ ਰਿਹਾ ਥੋੜਾ ਮੇਰਾ ਯਾਰ ਮੇਰੇ ਕਰਕੇ ਕਰ ਲੋ ਮੇਰਾ ਵੀ ਇਹਦਾ ਮੇਰਾ ਵੀ ਮਾਣ ਰੱਖ ਲੋ ਯਾਰ ਕਿਉਂ ਆਪਾਂ ਜਵਾਕਾਂ ਦੀ ਜ਼ਿੰਦਗੀ ਦਾ ਖੇਡਦੇ ਹਾਂ ਯਾਰ ਕੱਲ ਨੂੰ ਸਰ ਜਿੱਦਾਂ ਉਹ ਸਰ ਕਹੂਗਾ ਹੁਣ ਅਸੀਂ ਤਾਂ ਉਹਦੇ ਨਾਲ ਨੇ ਉਹ ਸਾਡੇ ਸਰ 500 ਬੱਚਿਆਂ ਦੇ ਉਹ ਬੈਠਾ ਅਸੀਂ 500 ਦੀ ਸਟਰੈਂਥ ਆ ਸਰ ਕਾਲਜ ਆਫ ਵੈਟਰਨਰੀ ਸਾਇੰਸ ਦੀ ਸਾਡੇ 500 ਬੱਚਿਆਂ ਲਈ ਬੈਠਾ ਸਰ ਮੱਲਾ ਛੋਟੇ ਵੀਰ ਨਾ ਜਿੱਦ ਕਰ ਨਾ ਜਿੱਦ ਕਰ ਨਾ ਜਿੱਦ ਕਰ ਮੇਰਾ ਵੀਰ ਇੱਕ ਸਰ ਚਲ ਇੱਦਾਂ ਕਰ ਲੈ ਯਾਰ ਇੱਕ ਐ ਕਰਦੇ ਆ ਤੇਰੇ ਨਾਲ ਗਲੂਕੋਸ ਲਵਾ ਦਿੰਦੇ ਆ ਇੰਨੇ ਕੁ ਮੰਨ ਲਾ ਤਾਂ ਮੂੰਹ ਤੇ ਨਾ ਆਖਾ ਇਹਦੇ ਡੀਐਨਐਸ ਲਵਾ ਦਿਓ ਇੱਥੇ ਲਵਾ ਦਿੰਦੇ ਆ ਬੁਲਾਓ ਉਹਨੂੰ ਸਿਵਲ ਸਰਜਨ ਨੂੰ ਦੁਬਾਰਾ ਫੋਨ ਬੁਲਾਓ ਡੀਐਨਐਸ ਲਵਾ ਦਿੰਦੇ ਆ ਆਪਣੇ ਬੱਚੇ ਹੋ ਯਾਰ ਮੇਰੇ ਛੋਟੇ ਭੈਣ ਭਰਾ ਜੋ ਕਹਿੰਦੇ ਆ ਲੈ ਕੇ ਵੀ ਜਾਂਦੇ ਤੁਸੀਂ ਪਿਛਲੀ ਵਾਰ ਵੀ ਕਿਹਾ ਮੈਂ ਲੈ ਕੇ ਜਾਊਂਗਾ ਮੈਂ ਤਾਂ ਲੈ ਕੇ ਗਿਆ ਪਿਛਲੀ ਵਾਰ ਵੀ ਲੈ ਕੇ ਗਿਆ ਉਹ ਸਰ ਸਾਨੂੰ ਸਿਰਫ ਸਾਡੇ ਵੱਲੋਂ ਨਹੀਂ ਸਰ ਕਮੀ ਕੋਈ ਕਮੀ ਤਾਂ ਉਧਰੋਂ ਆ ਜੀ ਮੰਤਰੀਆਂ ਦੀ ਇੰਪਲੀਮੈਂਟ ਕਰਨਾ ਹੋ ਜਾਏਗਾ ਇਸ ਹਫ਼ਤੇ ਚ ਕਰਾ ਲਾਂਗੇ ਵਿੱਚ ਛੁੱਟੀਆਂ ਆ ਗਈਆਂ ਵਿੱਚ ਮਨਿਸਟਰੀਆਂ ਚੇਂਜ ਹੋ ਗਈਆਂ ਵਿੱਚ ਵਿਧਾਨ ਸਭਾ ਦਾ ਸੈਸ਼ਨ ਆ ਗਿਆ ਕਿੰਨਾ ਕੁਛ ਤਾਂ ਵਿੱਚ ਚੱਲ ਰਿਹਾ ਬੱਚੇ ਬਸ ਠੀਕ ਹੈ